ਸਤਿ ਸ਼੍ਰੀ ਅਕਾਲ ਜੀ ਸਾਨੂੰ ਵਿਊਅਰਸ ਦੇ ਮੈਸੇਜ ਆਇਆ ਕਿ ਵਿਨੀਪੈਗ 'ਚ ਇੰਡੀਅਨ ਫੂਡ ਕਿੱਦਾਂ ਦਾ ਮਿਲਦਾ ਐਸਪੈਸ਼ਲੀ ਮਠਿਆਈ ਕਿੱਦਾਂ ਦੀ ਮਿਲਦੀ ਹੈ ਅਤੇ ਆਪਾਂ ਇੱਕ ਬਹੁਤ ਵੱਡੀ ਦੁਕਾਨ ਹੈ ਇੱਥੇ ਪੰਜਾਬ ਸਵੀਟ ਹਾਊਸ ਫੇਮਸ ਦੁਕਾਨ ਹੈ ਇੱਥੇ ਦੀ ਮੇਪਲ 'ਚ ਪੈਂਦੀ ਹੈ ਆਪਾਂ ਉਹਨਾਂ ਤੋਂ ਮਿਠਿਆਈ ਲੈ ਕੇ ਆਏ ਥੋੜ੍ਹੀ ਜਿਹੀ ਅਤੇ ਆਪਾਂ ਟੇਸਟ ਕਰਦੇ ਹਾਂ ਕਿੱਦਾਂ ਦਾ ਟੇਸਟ ਇਹਦਾ ਆ ਹੈਗਾ ਸਾਡੇ ਕੋਲ ਪੇਠਾ ਰਸਗੁੱਲਾ ਗੁਲਾਬ ਜਾਮਣ ਮਿਲਕ ਕੇਕ ਅਤੇ ਆ ਪਿੰਕ ਆਈ ਗੈਸ ਰਸਗੁੱਲਾ ਕਹਿ ਸਕਦੇ ਹਾਂ ਇਹਨੂੰ ਤੁਸੀਂ ਜਾਂ ਗੁਲਾਬ ਜਾਮਣ ਕਹਿੰਦੇ ਹੋ ਪਰੇ ਉੱਪਰ ਕੋਕੋਨਟ ਉਹ ਲੱਗਾ ਹੈ ਇਹ ਥੋੜ੍ਹੇ ਮੈਂ ਪੀਸ ਕੱਟ ਕੇ ਰੱਖੇ ਸੀਗੇ ਚਲੋ ਦੇਖਦੇ ਹਾਂ ਟਰਾਈ ਕਰਕੇ ਆ ਪੇਠਾ ਪੇਠਾ ਕਾਫੀ ਜੂਸੀ ਆ ਡਰਾਈ ਨਹੀਂ ਗਾ ਬਿਲਕੁਲ ਟੈਕਸਚਰ ਵਧੀਆ ਜਿਹੜਾ ਸਿਰਪ ਆ ਸ਼ੂਗਰ ਔਰ ਡ੍ਰਿਪ ਨਹੀਂ ਕਰ ਰਹੇ ਤਾਜ਼ਾ ਵੀ ਲੱਗਦਾ ਇਜ਼ ਗੁੱਡ ਵਧੀਆ ਹੈ ਅਤੇ ਆਹ ਰਸਗੁੱਲਾ ਮੈਂ ਕੱਟ ਕੇ ਰੱਖਿਆ ਸੀਗਾ ਕਰਕੇ ਥੋੜ੍ਹਾ ਜਿਹਾ ਡਰਾਈ ਲੱਗਦਾ ਮੈਨੂੰ ਇਹ ਇੰਨਾ ਸਿਰਪ ਹੀ ਨਹੀਂ ਗਾ ਵਿੱਚੋਂ ਸਪੰਜੀ ਆ ਥੋੜ੍ਹਾ ਜਿਹਾ ਡਰਾਈ ਹੋ ਗਿਆ ਸ਼ਾਇਦ ਇੰਨਾ ਫਰੈਸ਼ ਨਹੀਂ ਗਾ ਬਟ ਟੇਸਟ ਵਧੀਆ ਜਾ ਇਟਸ ਗੁੱਡ ਮੈਨੂੰ ਲੱਗਦਾ ਪੇਠੇ ਨੂੰ ਆਪਾਂ ਦਊਂਗੇ 8.5 ਫਰ 10 ਸੋ 8.5-10 ਚੋਂ ਟੇਸਟ ਵਾਈਜ਼ ਲੁੱਕ ਵਾਈਜ਼ ਵੀ ਠੀਕ ਆ ਇਹਨੂੰ ਆਪਾਂ ਦਊਂਗੇ 7 ਮੇ ਬੀ 7.5 ਅਤੇ ਆਹ ਦੇਖ ਲੈਂਦੇ ਹੁਣ ਟਰਾਈ ਕਰਕੇ ਇਹ ਵੀ ਵਧੀਆ ਹੈ ਇਹਨੂੰ ਆਪਾਂ ਦਊਂਗੇ 7-7.5 ਸ਼ਾਇਦ 8 ਕਰਕੇ ਇਹਦਾ ਟੇਸਟ ਵਧੀਆ ਹੈ ਇਹਦਾ ਜਿਹੜਾ ਐਕਸਟੀਰੀਅਰ ਵਾ ਜਿਹੜਾ ਬਾਹਰਲਾ ਹਿੱਸਾ ਹੈ ਇਹ ਰਾਈਟ ਅਮਾਊਂਟ ਕੁੱਕ ਕੀਤਾ ਹੈ ਨਹੀਂ ਅਤੇ ਜਿਹੜਾ ਇੰਟੀਰੀਅਰ ਵਾ ਉਹ ਇੰਨਾ ਸਿਰਪ ਹੀ ਨਹੀਂ ਗਾ ਇਹਦੇ ਵਿੱਚ ਇੰਨੀ ਰਸ ਜਿਹਾ ਨਹੀਂ ਗਾ ਜਿਹੜਾ ਕਿ ਬਾਹਰ ਆ ਜਾਏ ਤੁਹਾਡੇ ਕੱਪੜਿਆਂ ਦੇ ਪਵੇ ਹੱਥਾਂ ਲੱਗ ਜਾਵੇ ਇਟਸ ਅ ਰਾਈਟ ਅਮਾਊਂਟ ਹੈ ਨਾ ਵਧੀਆ ਅਮਾਊਂਟ ਦਾ ਵਿੱਚ ਅਤੇ ਤੁਸੀਂ ਇਹਦਾ ਟੇਸਟ ਕਰ ਸਕਦੇ ਹੋ ਬਾਹਰਲੇ ਦਾ ਅਤੇ ਆਪਾਂ ਆਹ ਦੇਖਦੇ ਹੁਣ ਮਿਲਕ ਕੇਕ ਐਕਚੁਲੀ ਮੇਰਾ ਫੇਵਰੇਟ ਵਾ ਮੈਂ ਇੰਡੀਆ 'ਚ ਬਹੁਤ ਖਾਂਦਾ ਹੁੰਦਾ ਸੀਗਾ ਬਟ ਦੇਖਦੇ ਹਾਂ ਕਿੱਦਾਂ ਟੇਸਟ ਆ ਮਿਲਕ ਕੇਕ ਇਜ਼ ਗੁੱਡ ਇਹਦਾ ਜਿਹੜਾ ਟੈਕਸਚਰ ਵਾ ਉਹ ਬਰਫੀ ਟਾਈਪ ਦਾ ਹੈ ਸਮੂਦ ਵਾ ਮੈਨੂੰ ਪਸੰਦ ਹੈ ਜਿਹ 'ਚ ਥੋੜ੍ਹੇ ਦਾਣੇ ਜਿਹੇ ਹੁੰਦੇ ਆ ਪਰ ਉਹ ਕਈ ਵਾਰੀ ਕਰਦੇ ਆ ਜਾਂ ਉਹ ਵਿੱਚ ਘਿਓ ਜ਼ਿਆਦਾ ਪਾਉਂਦੇ ਆ ਬਟ ਦਿਸ ਵਨ ਇਹਦੇ ਵਿੱਚ ਇੰਨਾ ਡਰਾਈ ਵੀ ਨਹੀਂ ਗਾ ਇੰਨਾ ਗਰੀਸੀ ਵੀ ਨਹੀਂ ਗਾ ਅਤੇ ਸ਼ੂਗਰ ਜਿਹੜੀ ਖੰਡ ਵਾ ਉਹ ਬਿਲਕੁਲ ਰਾਈਟ ਅਮਾਊਂਟ ਦੀ ਪਾਈ ਜੂਗਾ ਇਹਨੂੰ ਆਪਾਂ ਦਊਂਗੇ ਯੂ ਨੋ 7-7.5 ਅਤੇ ਆਪ ਹੁਣ ਟਰਾਈ ਕਰਦੇ ਹਾਂ ਦਿਸ ਇਜ਼ ਰੀਅਲੀ ਗੁੱਡ ਸਪੰਜੀ ਵੀ ਆ ਸਿਰਪ ਵੀ ਹੈਗਾ ਵਿੱਚ ਰਸ ਵੀ ਹੈਗਾ ਕਾਫੀ ਸਵਾਦ ਆ ਜਿਹੜਾ ਕੋਕੋਨਟ ਇਹਦਾ ਉੱਪਰ ਸਵਾਦ ਆ ਰਿਹਾ ਬਹੁਤ ਵਧੀਆ ਸੋ ਇਹ ਮਠਿਆਈ ਸੀਗੀ ਪੰਜਾਬ ਸਵੀਟ ਹਾਊਸ ਤੋਂ ਇਹ ਹੈਗਾ ਮੇਪਲਸ ਵਧੀਆ ਮਠਿਆਈ ਬਣਾ ਰਿਹਾ ਆਪਾਂ ਕਿਸੇ ਦਿਨ ਜਾਊਂਗੇ ਹੋਰ ਦੁਕਾਨ 'ਤੇ ਅਤੇ ਉੱਥੋਂ ਦੀ ਸਵੀਟਸ ਲੈ ਕੇ ਆਉਂਗੇ ਅਤੇ ਟਰਾਈ ਕਰੂੰਗੇ ਵੀ ਕਿੱਦਾਂ ਦਾ ਉਹਨਾਂ ਦਾ ਟੇਸਟ ਵਾ ਬਟ ਪੰਜਾਬ ਸਵੀਟ ਹਾਊਸ ਯੂ ਗਾਈਜ਼ ਰੀਅਲੀ ਮੇਕ ਇਟ ਸਟਫ ਥੈਂਕ ਯੂ ਇਹਨਾਂ ਦੀਆਂ ਦੋ ਲੋਕੇਸ਼ਨਾਂ ਹੁੰਦੀਆਂ ਸੀ ਇੱਕ ਸਾਊਥ ਐਂਡ 'ਚ ਹੁੰਦੀ ਸੀ ਇੱਕ ਨੌਰਥ ਐਂਡ 'ਚ ਉੱਧਰ ਮੇਪਲਸ ਪਰ ਇਹਨੇ ਸਾਊਥ ਐਂਡ ਵਾਲੀ ਬੰਦ ਕਰਤੀ ਹੈ ਇੱਕ ਹੁਣ ਇਹਨਾਂ ਦੀ ਮੈਂਟਲੀ ਇੱਥੇ ਹੈਗੀ ਆ ਸੋ ਓਵਰਆਲ ਮੈਨੂੰ ਲੱਗਦਾ ਇਹਨਾਂ ਦੀ ਮਿਠਿਆਈ ਵਧੀਆ ਹੈ ਇੰਡੀਆ ਦੀ ਮਿਠਿਆਈ ਕੈਨੇਡਾ 'ਚ ਨਹੀਂ ਮਿਲਦੀ ਸ਼ਾਇਦ ਟੋਰਾਂਟੋ 'ਚ ਮਿਲ ਜਾਂਦੀ ਹੋਵੇ ਜਿੱਦਾਂ ਦਾ ਟੇਸਟ ਇੰਡੀਆ ਦਾ ਹੁੰਦਾ ਉਹ ਮਿਠਿਆਈ ਵਧੀਆ ਹੁੰਦੀ ਉਹਦਾ ਟੇਸਟ ਹੋਰ ਹੁੰਦਾ ਬਟ ਦਿਸ ਇਜ਼ ਅ ਵੈਰੀ ਕਲੋਜ਼ ਟੂ ਇੰਡੀਅਨ ਮਠਿਆਈ ਆਈ ਵੁੱਡ ਸੇ ਇਟਸ ਗੁੱਡ
you can definitely check it out. Thank you for watching. Take care, bye.